ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੈਪੀ ਲੋਹੜੀ ਸਾਰੇ ਵੀਰਾਂ ਭਰਾਵਾਂ ਨੂੰ। ਅਤੇ ਆਪਣਾ ਚੱਲ ਰਿਹਾ ਲੋਹੜੀ ਦਾ ਵਲੌਗ, ਪੂਰਾ ਚੱਲ ਰਿਹਾ ਕੰਮ ਹੋ ਕੇ। ਹਾਂ ਕਿਵੇਂ ਮਾਹੌਲ? ਤਿਆਰ ਹੋ ਰਿਹਾ ਤੇ ਪਰ ਆਪਣੀ ਬੜੀ ਬੇਇੱਜ਼ਤੀ ਕਰਾਈ ਹੈ ਇਹਨੇ, ਆਈ ਬੋ ਇਹਨੇ ਕਰਾਤੀ ਆ। ਅੱਛਾ, ਕਿਹੜੇ ਕੰਮ ਦੀ ਨਹੀਂ ਆ? ਕਿੰਨੇ ਪੈਸੇ ਲਾਏ ਆ? ਹਾਂ ਕਿੰਨੇ ਪੈਸੇ ਲਾਏ? 500 ਰੁਪਈਆ 500 ਰੁਪਈਆ ਲਿਆ ਇਹਦਾ। ਅੱਛਾ, ਇੱਕ ਬਿੱਟੂ ਹੁਣਾਂ ਦੀ ਆਪਾਂ ਵਰਤੀ ਆ, ਜਿੱਤੀ ਜਾਂਦੀ ਛੇਤੀ ਸ਼ਾਹ ਦਿੱਤੀ ਜਾਂਦੀ ਚੰਦ ਐਸ ਐਚ ਨੂੰ ਵੀ ਜਿੱਥੇ ਵੀ ਜੁੜੀ ਆਈ ਉਹ ਛੇਤੀ ਆ ਕੇ ਬੜੇ ਹੋ ਨਵਾਂ ਆਇਆ ਨਵਾਂ ਪਹੁੰਚੇ ਗੁੱਡੀ ਬੜੀ ਉੱਡਣ ਤੇ ਗੁਰੂਆ ਮਤਲਬ ਸਮਾਨ ਨਹੀਂ ਦੇਖਦੇ ਤੇ ਉੱਡਣ ਦੇ ਅਸਮਾਨ ਨਹੀਂ ਦੇਣਦੇ। ਇੱਕ ਗੁੱਡੀ ਮੈਂ ਉਹਨਾਂ ਦੀ ਆਈਬੋ ਕਰਤੀ ਹੈ, ਆ ਕੇ ਤਾਂ ਦੰਦਾਂ ਉਹਦੇ ਪੈਸੇ ਮੇਰੇ ਅਕਾਊਂਟ 'ਚ ਪਾ ਦਿਓ, ਆ ਕੇ ਤਾਂ ਦੰਦਾਂ ਕਰਤੀ ਮੈਨੂੰ 20-30 ਦਾ ਮਾਲ ਜਾ ਉੱਤੇ ਦੇਖਣ ਦਾ ਗੱਲਾਂ ਬਸ ਮੈਨੂੰ ਦੇਣ ਤੇ ਲਿਆਂਦਾ ਇਹ ਫਿਰ ਆਹ ਵੇਖੋ ਜੀ ਵੱਡਾ ਗੁੱਡੀ ਡਾਊ ਬਣਾ ਕੇ ਰੱਖਤੀ ਏ। ਉਦੋਂ ਆਖੇ ਨੂੰ ਬੰਦ ਤੈਨੂੰ ਮਹਾ ਥੋੜਾ ਕਰਾ ਦੇਗਾ ਬਣਾ ਕੇ ਰੱਖਤੀ ਇਹਨੇ ਆ ਬੇਇੱਜ਼ਤੀ ਕਰਾਤੀ ਇਹਨਾਂ ਤੋਂ ਅਗਲੇ ਪਤਾ ਕੀ ਸੋਚਣਗੇ ਹੁਣ ਅਗਲੇ ਮਾੜੀ ਡੋਰਾ ਲਈ ਫਿਰਦੇ ਲੈ ਖਿੱਚੀ ਆ ਖਿੱਚੀ ਆ ਉਦਾਂ ਦਾ 2 ਲੱਖ ਰੁਪਈਆ ਲਾਇਆ ਜੋ ਗੁੱਡੀਆਂ ਦੇ ਆਉਂਦਾ ਨੇ 500 ਦਾ ਗੱਟੂ ਲਈ ਫਿਰਦਾ 2 ਲੱਖ ਲੈ ਗੁੱਡੀਆਂ ਦੇ ਲਾਏ ਹਾਂ ਬੁਰਾ ਸ਼ਰਮ ਖਾ ਹੁਣ ਆਉਂਦੇ ਨੇ ਨਾਕਟ ਬੋ ਕੇ ਮਰ ਜਾਓ ਮੇਰੀ ਤੇ ਬੇਇੱਜ਼ਤੀ ਕਰਾਤੀ ਇਹਨੇ ਕਰਾਤੀ ਪੂਰੀ ਮੈਂ ਗੁੱਡੀ ਆਈ ਬੋ ਕੀਤੀ ਉਹਨਾਂ ਦੀ ਹਾਂ ਇਹ ਵਡਾਉਂਦੇ ਤੋਂ ਲਿਆਈ ਲੋਕਾਂ ਦੀਆਂ ਉਹ ਜਿਹੜਾ ਫੋਜੀ ਸੀ ਇਹ ਫੋਜੀ ਸਾਹਿਬ ਨੂੰ ਫੜਾਈ ਕਾ ਤੋ ਜੇ ਗੁੱਡੀ ਨੂੰ ਆ ਵੇਕਣਾ ਖੁਸ਼ ਹੁੰਦੇ ਹੁਣ ਕੋਲੀ ਯਾਰ ਵੱਡੀ ਗਈ ਪਹਿਲਾਂ ਵੱਡੇ ਗਏ 2-10 ਮਨੂੰ ਪ੍ਰਜਾਤੀ ਦਾ ਫੋਨ ਆਉਂਦਾ ਜੇ ਤੂੰ ਵੀ ਇੱਥੇ ਰੱਖ ਬੰਦੇ ਨੂੰ ਭਰਾ ਮੇਰੇ ਲਈ ਆਈ ਆ ਇਹ ਤੇਰੇ ਕੱਲੇ ਮੈਂ ਉਹਨੂੰ ਆ ਕੇ ਮੈਂ ਮੇਰਾ ਦੂਜਾ ਜਾ ਨਾ ਨੂੰ ਜਾ ਕੇ ਲੈ ਆ ਫਿਰ ਬੰਦੇ ਨੇ ਕਰ ਤੂੰ ਥੋੜਾ ਹੀ ਕੱਲੇ ਨੇ ਖਾ ਲੈਣੀ ਦੱਸ ਮੰਨੂ ਪ੍ਰਜਾਪਤੀ ਕਿਹੜਾ ਮੈਂ ਪ੍ਰਜਾਤੀ ਕਹੀ ਨਾ ਇਹ ਜਾਲੀ ਨਹੀਂ ਆ ਗਿਆ ਏ ਨਕਲੀ ਨਕਲੀ ਇਹ ਬ੍ਰਾਂਡ ਆ ਬ੍ਰਾਂਡ ਕਿੱਥੋਂ ਕਰ ਗਿਆ ਏ ਹੋਰ ਰੋਇਮਲ ਬੇਟ ਕਿਨੇ ਹੋਣਾ ਫਿਰ ਕਰੋ ਜੋ ਆ ਨੂੰ ਨਾ ਫੌਜੀਆਂ ਸਮਾਨ ਹੋੜਾ ਪਾਏ ਵਿੱਚ ਬਸ ਤੋਂ ਬਾਬਾ ਯਾਰ ਇਹਦੇ ਵਿੱਚ ਮੋਚ ਗੁਰੂਆ ਖਾਨ ਦੇ ਵਿਆਹ ਕਰਿਆ ਇਹਨੇ ਆ ਜਾਓ ਵੀਰ ਜੀ ਨਾਲ ਗੁੱਡੀ ਬਣਾ ਦਿੱਤੀ ਆ ਆ ਜਾਓ ਵੀਰ ਜੀ ਇਹ ਲੜਦੇ ਰਹਿੰਦੇ ਭਰਾਵਾ ਮੈਨੂੰ ਆਉਂਦਾ ਗਰਾਊਂਡ ਖੜੀ ਨੇ ਮੈਂ ਤੜਕੇ 5 ਵਜੇ ਆਇਆ ਪੈਸੇ ਬੋਲ ਜਾ ਕੱਢ ਕੇ ਉਧਰੋਂ ਭੱਜਾ ਆਵੇ ਇਹ ਆ ਤੂੰ ਹੁਣ ਨਾ ਕਰ ਤੂੰ ਜਿਹੜੀ ਗੁੱਡੀ ਬਿਠਾਤੀ ਨਾ ਬੇਇੱਜ਼ਤੀ ਕਰਾਤੀ ਮੈਨੂੰ ਉਹਦਾ ਭੱਜਣ ਜਾਣਾ ਏ ਮੁੱਛਾਂ ਇਹਦੀਆਂ ਪੂਰੀਆਂ ਆਦੇ
ਮੈਨੂੰ ਆਦਾ ਕਿ ਮੈਨੂੰ ਲੈ ਕੇ ਜਾ ਭੱਜਣ ਮੇਰਾ ਢਿੱਡ ਬੜਾ ਮੈਂ ਸੁਣ ਆ ਦੂਜਾ ਪਰਮਿੰਦਰ ਜੀ ਦਾ ਮੁੰਡਾ ਆਹੋ ਅੱਛਾ ਓਏ ਅੱਡੇ ਨਾਲ ਜਾਂਦੇ ਰਿਹਾ ਪਾਣੀ ਬਸ ਸਾਰੀ ਗਰਾਊਂਡ ਦਾ ਪਾਣੀ ਇਹ ਪੀ ਜਾਂਦਾ ਮੋਰਾ ਪਾਣੀ ਬੜਾ ਪੀਂਦਾ ਜੀ ਗਾਲਾਂ ਕੱਢ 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 ਦਿੰਦੇ ਹੋਰ ਆਵੇ ਇੰਨੇ ਪਾਈਆਂ ਗੁੰਦਰਾ ਤੇ ਕੰਮ ਹਾਈ ਐਂਡ ਚੱਲਣ ਦਿਆ ਤੇ ਸਾਡੀ ਤੇ ਗੁੱਡੀ ਨਹੀਂ ਦਿਸਣ ਦੀ ਕਿੱਧਰ ਚਲੇ ਗਈ ਆ ਓਏ ਯਾਰ ਲੈ ਬੰਨ ਯਾਰੇ ਤੂੰ ਆਪਣੀ ਨਾ ਵੱਢ ਲਈ ਲਵਾਈ ਸਪੈਸ਼ਲ ਸੱਦਿਆ ਵਾ ਸ਼੍ਰੀਲੰਕਾ ਤੋਂ ਗੁੱਡੀ ਕਿੱਥੇ ਆ ਮੈਨੂੰ ਤਾਂ ਗੁੱਡੀ ਨੀ ਦਿਸਣ ਦੀ ਆਪਣੀ ਓ ਅੱਛਾ ਓ ਜਿਹੜੀ ਆ ਉਹ ਦਿਸਣੀ ਨਾ ਦੀ ਤੁਹਾਨੂੰ ਸਾਰਿਆਂ ਨੂੰ ਆਪਣੀ ਹਾਈ ਲੈਵਲ ਦਾ ਕੰਮ ਹੋਇਆ ਭੈਂਟ ਤੇ ਐਵੇਂ ਲੋਕੀ ਸਵੇਰ ਦੇ ਲਾਗੋ ਬੰਨੇ ਵੱਢੀ ਜਾਂਦਾ ਸਾਡੀ ਤੇ ਲੋਹੜੀ ਹੋਣੀ ਸ਼ੁਰੂ ਹੋਈ ਆ ਮੈਂ ਕਰਾਇਆ ਵੱਡਾ ਗੁੱਡਾ ਕੇ ਲੱਗਿਆ ਮੀਟ ਬਣਾਉਣ ਸਾਰਿਆ ਦਿਹਾੜੀ ਪੂਰੀ ਕੱਢਣੀ ਹੁੰਦੀ ਆ ਔਖਾ ਇਹ ਕਾਹਲੇ ਪਏ ਜਾਂਦੇ ਮੁੰਡੇ ਸ਼ਾਮਾਂ ਨੂੰ ਜੁੰਡੇ ਖਿਲਰੇ ਵੀ ਹੁਣ ਬੰਦਾ ਲੰਮੇ ਤੇ ਪੈ ਜਾਂਦਾ ਦੁਪਹਿਰੇ ਖਿਲਰ ਕੇ ਤੇ ਕੰਮ ਔਖਾ ਹੁੰਦਾ ਸਹੀ ਗੱਲ ਇੱਧਰ ਸਾਡਾ ਲਾਬੀ ਗੁੱਡੀ ਡਾਊਨ ਦਿਆ ਤੂੰ ਕੀ ਵੇਖਣ ਦਿਆ ਅਮਰਤਾ ਲਾਗੇ ਖਲੋਤਾ ਕੀ ਵੇਖਣ ਦਿਆ ਮੈਂ ਭਾਈ ਜਾਨ ਨੂੰ ਦੇਖ ਰਿਹਾ ਸੀ ਭਾਈ ਜਾਨ ਨੂੰ ਨਹੀਂ ਬਹੁਤ ਕਾਸ ਹੈ ਨਾ ਤਾਂ ਗੁੱਡੀਆਂ ਗੁੱਡੀ ਜਿਹੜੀ ਮੈਂ ਡਮਣਾ ਚੰਗੀ ਜੀ ਉਹ ਇਹ ਖੋ ਲੈਂਦੇ ਨਹੀਂ ਨਹੀਂ ਇਸੇ ਕਰਕੇ ਮੈਂ ਤੁਹਾਡੀ ਕੋਲ ਆਉਂਦਾ ਮਜ਼ਾ ਨਹੀਂ ਆ ਰਿਹਾ ਤੇ ਪਹਿਲਾਂ ਵੀ ਇਹਨਾਂ ਵਢਾਈਆਂ ਹੀ ਆ ਪਹਿਲਾਂ ਬਹੁਤ ਵਢਾਈਆਂ ਰੱਖ ਇਹਨੇ 100 ਰੁਪਏ ਪਾਇਆ ਤੇ 120 ਦਾ ਗੁੱਡਾ ਵਢਾ ਦਿੱਤਾ ਆ 500 ਦਾ ਗੱਟੂ ਲਿਆਂਦਾ ਇਹਨਾਂ ਨੇ 550 ਦਾ ਬਿਲਕੁਲ ਗੰਦ ਗੱਟੂ ਆ ਜੀ ਕੁਛ ਨਹੀਂ ਪੱਲੇ ਨਹੀਂ ਕੁਛ ਹੋਇਆ ਪੈ ਗਏ ਗੁੰਜਲਾਈਆਂ ਪੈ ਗਈਆਂ ਇਹ ਭਰਾ ਇੱਚੋਂ ਹੀ ਆਉਂਦੀਆਂ ਤਾਂ ਇਹ ਜੁਲਫ ਜੁਲਫ ਪੈ ਗਈ ਓਏ ਨਾ ਸੁੱਖ ਡੋਰ ਸਹੀ ਨਹੀਂ ਆ ਹਾਂ ਪਿਛਲੇ ਸਾਲ ਡੋਰ ਲੈਂਦੀ ਉਹ ਬੜੀ ਘੈਂਟ ਸੀ ਪਿਛਲੇ ਸਾਲ ਤੇ ਮੈਂ ਵੱਡੀਆਂ ਬੜੀਆਂ ਸੀ ਤੇ ਗੱਲਾਂ ਤਾਂ 2 ਲੱਖ ਦੇ ਗੁੱਡੇ ਲੈ ਕੇ ਆ 100 ਰੁਪਏ ਮਿਲ ਗਿਆ ਉਹਨੂੰ ਘਰੋਂ 100 ਰੁਪਏ ਨਹੀਂ ਦਿੱਤਾ ਨਾ ਨੇ 2 ਲੱਖ ਦੇ ਮੈਂ ਗੁੱਡੇ ਲੈ ਗਿਆ ਮੁੰਡੇ ਝੂਠ ਵੜਦਾ ਬਿੱਲਾ ਵੇ ਹਨਾ ਮਤਾ ਹਾਂਜੀ ਉਹ ਵੀਰ ਬਣਾਉਂਦੇ ਮੀਟ ਪਰ ਆਪਾਂ ਤਾਂ ਨਹੀਂ ਖਾਣਾ ਇਹਨਾਂ ਬਾਕੀ ਸਾਰਿਆਂ ਨੇ ਖਾਣਾ ਤਾਂ ਆਪਾਂ ਵੀਰ ਮੀਟ ਨਹੀਂ ਖਾਂਦੇ ਮੇਰੀ ਸਿੱਧੀ ਗੱਲ ਹੀ ਮਾਂ ਆਪਾਂ ਤਾਂ ਮੀਟ ਖਾਣਾ ਨਹੀਂ ਆ ਤੇ ਇਹਨਾਂ ਨੇ ਖਾਣਾ ਆਪਾਂ ਕਿਉਂ ਨਹੀਂ ਖਾਣਾ ਆਪਾਂ ਤਾਂ ਆਪਾਂ ਕਦੋਂ ਖਾਣੇ ਓਏ ਆਪਾਂ ਤੂੰ ਖਾ ਲੈਣਾ ਮੈਂ ਨਹੀਂ ਖਾਂਦਾ ਚੱਲ ਓਏ ਮੀਟ ਮੀਟ ਨਹੀਂ ਮਾਂ ਕਰੇ ਨੀਟ ਨੂੰ ਦੱਸਦੇ ਆ ਨਹੀਂ ਨਹੀਂ ਮੀਟ ਨਾ ਆਪਾਂ ਪੈਗ ਦੇ ਸ਼ਕੀਨ ਹੈਗੇ ਤੇ ਨਾ ਆਪਾਂ ਮੀਟ ਦੇ ਮੇਰੀਆਂ ਵੱਡੀਆਂ ਗਈਆਂ ਕਿਉਂ ਕਿਉਂਕਿ ਮੈਂ ਡੋਰਾ ਬਲੇਡ ਦਾ ਠੀਕ ਆ ਇਹ ਬਣੇ ਆ ਵੀ ਦੂਜਾ ਕੀ ਉਹਨੂੰ ਆਂਦੇ ਦੇ ਕਹਾਵਤ ਨੀ ਮੈਨੂੰ ਚੇਤੇ ਤੁਹਾਨੂੰ ਦੱਸਣੀ ਸੀ ਅੱਛਾ ਆ ਮੇਰਾ ਗੱਟੂ ਜੋ ਸਾਰੀਆਂ ਗੁੱਡੀਆਂ ਵੱਡੀਆਂ ਜਿੰਨੀਆਂ ਕੱਲ ਜਦੋਂ ਉੱਥੇ ਗਏ ਰਣਜੀਤ ਨੂੰ ਕੀ ਆਂਦੀ ਆਂਟੀ ਆਂਟੀ ਆਂਦੀ ਰਸ਼ ਆ ਗਿਆ ਰਸ਼ ਆ ਗਿਆ ਇਧਰ ਮੂੰਹ ਕਰੀ ਰਸ਼ ਮਾੜਾ ਜਾ ਗੁੱਡੀ ਡਾਉਂਦੇ ਡਾਉਂਦੇ ਨੂੰ ਗੁੱਡੀ ਯਾਰ ਜੇ ਯਾਰ ਕੀ ਨਾ ਤੇ ਤੋ ਕੋਈ ਗੁੱਡੀ ਆਈ ਬੋ ਆਈ ਮੈਂ ਆ ਦੇ ਵੇਖ ਲਾ ਗੁੱਡੀ ਰੁਪਈਆ 300 ਲੈਣਾ ਹੀ ਗੁੱਡੀਆਂ ਦਾ ਇੰਨਾ ਕਿਉਂਕਿ ਤੂੰ ਰੁਪਈਆ 100 ਪਾਇਆ ਤੇ ਤੂੰ ਗੁੱਡੀਆਂ ਤੂੰ 120 ਦੀਆਂ ਖਰਾਬ ਕਰਤੀਆਂ ਮੈਂ ਵੇਖ ਲਾ ਗੁੱਡੀਆਂ ਦਾ ਇੰਨਾ ਸ਼ਕੀਨ ਮੈਂ ਨਾਤੋ ਨਾ ਗੁਣਾ ਫੜ ਮੈਂ ਤੇਰੇ ਪਿੱਛੇ ਫੜੇ ਕੋ ਲੈ ਕੀ ਅਣ ਕੇ ਉਹ ਫੜਿਆ ਤੋ ਇੰਦੀ ਆਪਲਾ ਕੀ ਕਰਨਾ ਪਾ ਉਹ ਪਾਗਲ ਹੋ ਗਿਆ ਪਿੱਛੇ ਪੈ ਗਏ ਇਧਰ ਹਟ ਗਏ ਕੰਮ ਕਾ ਹਟ ਗਏ ਤੂੰ ਮੜ ਕੇ ਯਾਰ ਕੇ ਯਾਰ ਕੇ ਯਾਰ ਕੇ ਯਾਰ ਕੇ ਯਾਰ ਕੇ ਕੀ ਡਾਈ ਆ ਗੁੱਡੀ ਸਾਨੂੰ ਕੋਈ ਨੀ ਦਿਖਾਉਂਦੀ ਕਿਸੇ ਦੀ ਪੇਚੇ ਪੈ ਗਏ ਮਤਲਬ ਵੱਡੀ ਜਾਣੀ ਆ
ਮੁੱਕੀਆਂ ਖਾਏਗਾ ਨਹੀਂ ਮੀਟ ਬਿੱਲੇ ਨੇ ਸਪੈਸ਼ਲ ਮੰਗਾਏ ਆ 3 ਕਿਲੋ ਗੰਢੇ ਬਿੱਲੇ ਸਟਾਕ ਕਿੱਥੇ ਰੱਖਿਆ ਜੀ ਸਟਾਕ ਉਹ ਸਾਹਮਣੇ ਰੱਖਿਆ ਆਪਣਾ ਹੱਡੋ ਰੋਣੇ ਨੇ ਬਹੁਤ ਦੂਰ ਰੱਖਿਆ ਸਟਾਕ ਉਹ ਰੱਖਿਆ ਸਾਹਮਣੇ ਲਕੋ ਗਏ ਨੇ ਉਹ ਦੂਰ ਰੱਖਿਆ ਸਟਾਕ ਦਿੱਲੇ ਦੁੱਲੇ ਹੋਲੀ ਚੱਲਣ ਦਿਆ ਉਹ ਦੂਜਾ ਬਣਾਉਣਾ ਹੈ ਦੂਜਾ ਸਟਾਕ ਉਹ ਸਾਹਮਣੇ ਦੋ ਪੈਸੇ ਆ ਤੇ ਤੁਹਾਨੂੰ ਕਾਸੀ ਬਣਾ ਦੇ ਸਾਰਾ ਕੁਝ ਲੈ ਗਿਆ ਇਹਦੇ ਹਾਂ ਜਾ ਲੈਂਦਾ ਨਹੀਂ ਜਾ ਕੁੰਡਾ ਡੰਡਾ ਲੈ ਗਿਆ ਇਹਨਾਂ ਲੈ ਗਿਆ ਲਾਬੀ ਲੈ ਗਿਆ ਇੱਕ ਸਰੀਆ ਸਿਸਟਮ ਅੱਛਾ ਇਹਨੂੰ ਡਾਂਗ ਫਿਰ ਜਾਣੀ ਮੈਂ ਨਹੀਂ ਜਾਣਾ ਇਹਨੂੰ ਕੁੰਡਾ ਜਾਂਦੇ ਆ ਵਰ ਜਾਣਾ ਆ ਕਰਨੇ ਆ ਇਹਨੂੰ ਉਹੀ ਕੁੰਡਾ ਵਰ ਲੱਭਣਾ ਹੈ ਪ੍ਰਧਾਨ ਗਿਆ ਨਾਲ ਕੁੰਡਾ ਨਾਲ ਫੜ ਲਿਆ ਮੈਂ ਜਾਣਾ ਉਡਾ ਦਿਓ ਇੱਕ ਚੀਜ਼ ਆ ਉਹ ਤੇ ਗੁੱਡੀ ਉਡਾ ਦਿਓ ਨੇ ਇੰਨੇ ਲੰਬੇ ਨਾ ਪਾਈ ਤੇ ਕਿੱਥੇ ਪੇਚੇ ਪਾਏ ਨੇ ਕਿੱਥੇ ਦੂਰ ਤੇ ਪੇਚੇ ਪਾਏ ਆ ਮਾਮਾ ਪੇਚੇ ਨਾ ਪੇਚੇ ਪੋਣਾ ਇੱਧਰ ਨਾ ਬੈਠੀ ਜਾ ਤੁਹਾਡਾ ਖਾਣਾ ਹੀ ਖਰਾਬ ਹੋ ਜੇ ਘਾਟਾ ਪਾ ਤੇ ਫੇਰ ਇੱਕ ਗੁੱਡੀ ਨਾ ਮੈਂ ਡਾਈ ਮੈਂ ਆਈਫੋਨ ਹੀ ਹੁਣ ਦੇਣੀ ਨਾ ਲਾਂ ਤੇ ਤੁਹਾਡੇ ਤੇ ਲਾਂ ਤੇ ਵੀਰ ਜੀ ਕਿੰਨੇ ਪੈਸੇ ਲਾਬੀ ਤੇ ਕੋਲ ਵੱਡੀ ਕੋਈ ਨੀ ਨਾ ਨਹਾਤੇ ਨਾ ਧੋਤੇ ਤੇ ਉਤਰਾ ਗੁੱਡੀਆਂ ਨਾ ਰੁਪਈਆ ਨੇ 100 ਦਿੱਤਾ ਸੀ ਤੇ 150 ਦੀਆਂ ਗੁੱਡੀਆਂ ਨੇ ਵਢਾ ਦਿੱਤੀਆਂ ਅੱਜ ਕਰੀ ਖੱਪਿਆ ਤਨ ਕਰ ਦਰਬਾਰ ਸਾਹਿਬ ਗਏ ਨੇ ਮੈਂ ਇਹਦਾ ਹੱਥ ਫੜ ਲਿਆ ਮੈਂ ਡਰ ਗਿਆ ਜਦੋਂ ਮੈਂ ਨੱਪਿਆ ਨਾ ਮੈਂ ਭੈਣ ਚੋ ਇਹ ਕਿ ਡੋਗ ਉਂਗਲਾਈਆਂ ਇਹ ਬਹੁਤ ਜ਼ਿਆਦੀ ਕਰਨ ਦਾ ਜ਼ਿੰਦਗੀ ਛੱਡ ਕੇ ਹੁਣ ਫੇਰ ਤੁਸੀਂ ਕਵਾੜੀ ਦਾ ਕੰਮ ਕਰ ਰਹੇ ਤੁਹਾਨੂੰ ਮਤਲਬ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਭੈੜਾ ਹੀ ਹੋ ਰਿਹਾ ਮਾੜਾ ਹੀ ਹੁੰਦਾ ਮਾੜਾ ਹੀ ਹੁੰਦਾ ਮੇਰਾ ਤੇ ਮੂੰਹ ਉਹਦੇ ਵਰਗਾ ਹੋਣ ਕਰ ਲਾ ਮੁੰਡਾ ਬਣਿਆ ਵਿਆਹ ਵਾਲਾ ਜੀ ਵਿਆਹ ਵਾਲਾ ਮੁੰਡਾ ਬਣਿਆ ਸੀ ਹਨਾ ਨਿਰਮਲ ਸੋਹਣਾ ਦਾ ਮੁੰਡਾ ਹੈ ਨਹੀਂ ਉਹ ਬਾਬਾ ਕੀ ਕਹਿੰਦਾ ਨਾ ਰੱਖ ਗਿਆ ਸੀ ਕਿਹੜਾ ਬਾਬੇ ਨੇ ਨਾ ਸ਼ਹਿਨਸ਼ਾਹ ਪਤਾ ਨਹੀਂ ਸ਼ਹਿਨਸ਼ਾਹ ਸ਼ਹਿਨਸ਼ਾਹ ਇਹ ਅੱਜ ਤਾਂ ਸ਼ਹਿਨਸ਼ਾਹ ਜੀ ਹਾਂ ਸ਼ਹਿਨਸ਼ਾਹ ਇਹ ਗਵਾਚੀਆਂ ਫਿਲਮਾਂ ਦਾ ਹੀਰੋ ਹੈ ਹਾਂ ਮੈਂ ਸ਼ਹਿਨਸ਼ਾਹ ਬੰਦਾ ਨੂੰ ਗੱਲਬਾਤ ਹੋ ਗਈ ਜੀ ਇੱਧਰ ਪੈਂਦੀਆਂ ਤਲਾਵਾਂ ਨਵੀਂ ਗੁੱਡੀ ਬਣਾ ਦੇਣੀ ਆ ਵਾ ਫੇਰ ਇਹ ਤੇ ਉੱਧਰ ਬੰਦਿਆ ਚਿਕਨ ਉਹ ਖਲੋਤਾ ਬਿੱਲਾ ਬਦਮਾਸ਼ ਗੁੱਡੀ ਫੇਰ ਜਾਣੀ ਵਧੀਆ ਵੀ ਹੁਣ ਨਾ ਵਡਾਈ ਬੇਇੱਜ਼ਤੀ ਵੜੀ ਹੋਣੀ ਯਾਰ ਕੀ ਨਾ ਨਾ ਜਿਹੜੀਆਂ ਸਵੇਰ ਦੀਆਂ ਮੈਂ 20 ਵੱਡੀਆਂ ਤੇ ਉਹ ਨਹੀਂ ਦੱਸਿਆ ਵਿੱਚ ਹਾਂ ਉਹ ਵੱਡੀਆਂ ਮੈਂ 150 ਵਾਲਾ ਗੁੱਡਾ ਲੈਂਦਾ ਵੱਡਾ ਹੀ ਜਿਹਨੂੰ ਕਾਂ ਕਹਿੰਦੇ ਨਾ ਕਾਂ ਗੁੱਡਾ ਆਹੋ ਤੰਗ ਉਹ ਲਿਆਂਦਾ ਹੈ ਵੱਡਾ ਅੱਛਾ ਉਹਦੇ ਨਾਲ ਡਾਇਟ ਲਿਓ ਪੂਰੀ ਹੱਤ ਕਰਾ ਨਹੀਂ ਹੋਣਾ ਪੈਦਾ ਵੀ ਉਡਾ ਕੇ ਆਈ ਵੀ ਆ ਗਏ ਵਿੱਚ ਆਈ ਲਾ ਦਮਾਸ਼ ਵੀ ਹੈਗਾ ਵਿੱਚ ਆਈ ਵੀ ਉਹ ਨਾਲ ਨਹੀਂ ਪੈਪਸੀ ਇਹ ਵੀ ਨਹੀਂ ਪੈਪਸੀ ਉਹ ਪੈਪਸੀ ਆਓ ਬੰਦੇ ਆਪਣੇ ਜੀ ਆਓ ਗਾਇਜ਼ ਤੁਹਾਨੂੰ ਖਾਈਏ ਆਓ ਗਾਇਜ਼ ਉਹ ਸਾਡਾ ਢਿੱਡ ਲਿਆ ਆਹ ਸਾਡਾ ਹਲਵਾਈ ਆ ਹਲਵਾਈ ਮੀਟ ਬਣਾ ਰਹੇ ਆ ਹਲਵਾਈ ਚਿਕਨ ਬਣਾ ਰਹੇ ਆ ਹਲਵਾਈ ਸਾਹਿਬ ਗਾਇਜ਼ ਗਾਇਜ਼ ਪੈਪਸੀ ਪੈਪਸੀ ਕੀ ਰਹੇ
ਇਧਰ ਪੂਰਾ ਮਾਹੌਲ ਚੱਲ ਰਿਹਾ ਹੈ ਜੋ ਦਾ ਹਾਈ ਗਾਇਸ ਇੰਤਜ਼ਾਰ ਹੋ ਰਿਹਾ ਹੈ ਲੱਗ ਲੱਗ ਦਾ ਪੱਠੀ ਬਾਲ ਦਿੱਤੀ ਆ ਟਾਇਲ ਕਿੱਟ ਨਹੀਂ ਨਹੀਂ ਤੂੰ ਦੱਸ ਕੀ ਰਸਤ ਪਹਿਲਾਂ ਪਾਈ ਲੋਕਾਂ ਨੇ ਦੱਸ ਨਾ ਆਪਾਂ ਪਹਿਲੋਂ ਪਾਏ ਆ ਜੀ 3 ਕਿਲੋ ਆਪਾਂ ਬਣਾਉਣ ਲੱਗੇ ਮੀਟ 3 ਨਹੀਂ 4 ਕਿਲੋ 4 ਕਿਲੋ ਤੇ 3 ਕਿਲੋ ਗੰਢੇ ਪਾਤੇ ਆ ਪਾਇਆ ਵਿੱਚ ਆਪਾਂ ਦੇਸੀ ਘੋ ਦਾ ਦੇਸੀ ਘੋ ਪਾਇਆ ਵਿੱਚ ਟਮਾਟਰ ਲਾਲ ਇੱਕ ਹਨੇਰੀਆਂ ਲਿਆ ਲੈਣੀਆਂ ਨਾਲ ਨਾਲ ਪੈਪਸੀ ਪੀਣੀ ਆ ਪੈਪਸੀ ਬਾਅਦ ਚ ਪੀਵਾਂਗੇ ਪੈਪਸੀ ਵੀ ਨਾਲ ਪੀਣੀ ਨਾਲ ਤੜਕੇ ਵਾਲੇ ਚੌਲ ਬਣਾ ਲੈਣੇ ਤੜਕੇ ਵਾਲੇ ਚੌਲ ਬਿਰਿਆਨੀ ਬਣਾ ਲੈਣੀ ਆਪਾਂ ਨਾਲ ਦਹੀਂ ਹਾਂਜੀ ਹਾਂਜੀ ਪ੍ਰਧਾਨੀ ਫੌਜੀ ਸਾਹਿਬ ਵੀ ਆ ਰਹੇ ਆ ਵਿਖਾਓ ਇਹਨਾਂ ਨੂੰ ਸਕਾਰਪੀਓ ਲੈ ਜਾਓ ਆਪਣੀ ਹਾਂਜੀ ਭੁੱਲਰ ਸਾਹਿਬ ਅੱਜ ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ ਅੱਜ ਬਹੁਤ ਵਧੀਆ ਸਾਹਿਬ ਹੁਣੀ ਆਪਣੇ ਬਣਾ ਰਹੇ ਆ ਇਹ ਸਪੈਸ਼ਲ ਕਿੱਥੋਂ ਆਇਆ ਵੀਰ ਦੇਗੀ ਮਿਰਚ ਆ ਲਾਲ ਮਿਰਚ ਉਹ ਪਰਲੀ ਆ ਮੇਰੇ ਮਗਰ ਨਾ ਲੱਗ ਜਾਵੇ ਆਪਣੇ ਬੜੇ ਜੀ ਮੁੜ ਕੇ ਮੈਨੂੰ ਗਾਲਾਂ ਕੱਢਦੇ ਹੁਣ ਚੈਂਬਰ ਕਿੱਥੇ ਆ ਚੈਂਬਰ ਨਹੀਂ ਲਿਆਂਦਾ ਚੈਂਬਰ ਬਾਅਦ ਚ ਇੱਕ ਮਿੰਟ ਪਹਿਲਾਂ ਤਰੀ ਵਾਲਾ ਬਣਾਵਾਂਗੇ ਤੇ ਉਹ ਤੋਂ ਬਾਅਦ ਫਿਰ ਚੈਂਬਰ ਵੀ ਨਾ ਲਵਾਂਗੇ ਤੇ ਨਿਕਲ ਲਾਜ ਨਾ ਫੋਨ ਪੇਟੀ ਲਿਆ ਦੀ ਸ਼ਰਾਬ ਦੀ ਕਿ ਨਹੀਂ ਉਹਨੇ ਨਹੀਂ ਨਹੀਂ ਦੇਸੀ ਦੇਸੀ ਚਲੇ ਗਈ ਉਹ ਪੀਂਗੇ ਉਹ ਬੈਠੇ ਨਾ ਜੋ ਵੋਈ ਵੋਈ ਸਵਾਮੀ ਨਾ ਚੱਲਣ ਸਾਰਾ ਮੀਟ ਤੈਨੂੰ ਪਤਾ ਜਿਮ ਜੁੰਮ ਮਈ ਕੱਲਾ ਜਾਂਦਾ ਤੇ ਜਿਮ ਜੁੰਮ ਵਾਲੇ ਤੈਨੂੰ ਪਤਾ ਬੰਦੇ ਜ਼ਿਆਦਾ ਖਾਂਦੇ ਆ ਆਉਂਦਾ ਜਾਂਦਾ ਇਹਦੇ ਰਸ਼ ਜਿਹਦਾ ਰਸ਼ ਦਾ ਵੇਖੋ ਡੌਲਾ ਕਿੰਨਾ ਹੋ ਗਿਆ ਦੱਸੋ ਡੌਲਾ ਪਊ ਗੱਲ ਸਟਾਰਬਕ ਪੀਤੀ ਅਗਲੇ ਨੇ ਸਟਾਰਬਕ ਨਹੀਂ ਗੱਲ ਸੱਚੀ ਗੱਲ ਕੱਲ੍ਹ ਮੈਂ ਜਦੋਂ ਪਾਈ ਨਾ ਸਟੋਰੀ ਸਟਾਰਬਕ ਦੀ ਨਾਲ ਹੀ ਪਿੰਡ ਦੀਆਂ ਕੁੜੀਆਂ ਦੇ ਮੈਸੇਜ ਆ ਗਏ ਹਾਂਜੀ ਕੀ ਹਾਲ ਮਾਹ ਵਧੀਆ ਹਾਂ ਵਧੀਆ ਇਹ ਕੱਟ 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 ਇੱਧਰ ਪ੍ਰਧਾਨ ਸਾਹਿਬ ਲੱਗਾ ਹੈ ਅੱਜ ਮਿਰਚਾਂ ਕੁੱਟਣ ਦਿਆਂ ਹਾਂ ਕੋਈ ਗੱਲ ਨੀ ਜਿੰਨੀ ਮਰਜ਼ੀ ਪਾਈਏ ਤੈਨੂੰ ਕੀ ਤੂੰ ਕਿਹੜਾ ਖਾਣਾ ਨਾ ਇਦਾਂ ਨਹੀਂ ਵੈਜੀਟੇਰੀਅਨ
ਨਾਲ ਗੁੱਡਾ ਦੇ ਨਾਲ ਗੱਲਾਂ ਜਾਣਗੇ ਦੱਸੋ ਗਾਈਸ ਉੱਥੇ ਜਾ ਕੇ ਕਿਵੇਂ ਦਾ ਫੀਲ ਹੁੰਦਾ ਹੈ ਵੀਰੇ ਇਨਵੀਟੇਸ਼ਨ ਆਇਆ ਹੈ ਚੰਗੇ ਚੰਗੇ ਬੰਦਿਆਂ ਦਾ ਕਿ ਵਿਆਹ ਤੇ ਆਉਣਾ ਜ਼ਰੂਰ ਹੈ ਹਾਂਜੀ ਹਾਂਜੀ ਤੈਨੂੰ ਪਤਾ ਆਪਣੇ ਤੋਂ ਬਗੈਰ ਕੋਈ ਕੁੱਤੀ ਡਾਂਸ ਨਹੀਂ ਕਰ ਸਕਦਾ ਦੱਸੋ ਨਾ ਕਿਹੜਾ ਕੀ ਪਾਉਣ ਲੱਗਣ ਵਿੱਚ ਪਹਿਲੋ ਪਾਉਂਗੇ ਨਮਕ ਦੋ ਤਿੰਨ ਚਮਚੇ ਪਾਉਣਾ ਘੱਟ ਤੋਂ ਘੱਟ ਜੇ ਬਾਕੀ ਆਪ ਕਿੰਨੇ ਕਿਲੋ ਟੇਸਟ ਦੇ ਅਨੁਸਾਰ 4 ਕਿਲੋ ਮੀਟ ਦੇ ਵਿੱਚ ਹਾਂਜੀ ਹਾਂਜੀ ਆਪ ਦੇ ਟੇਸਟ ਦੇ ਅਨੁਸਾਰ ਪਾਉਣਾ ਠੀਕ ਹੈ ਅੱਛਾ ਹਾਂਜੀ ਹਾਂਜੀ ਤੇ ਹਲਦੀ ਹੁਲਦੀ ਪਾ ਦੇ ਕਿ ਪਾਉਣੀ ਨਹੀਂ ਹਾਂਜੀ ਹਾਂਜੀ ਬਹੁਤ ਵਧੀਆ ਸਮਾਨ ਆ ਰਿਹਾ ਜੀ ਹੁਣ ਪ੍ਰਧਾਨ ਚ ਪਾਣੀ ਪਾ ਕੇ ਨਾ ਮਾੜਾ ਜਿਮ ਅੱਜ ਰਹਿਣ ਦੇ ਸੋ ਗਾਈਸ ਸਾਰਿਆਂ ਦੀਆਂ ਗੱਡੀਆਂ ਵੜਤੀਆਂ ਤੇ ਹੁਣ ਆਪਾਂ ਲੈ ਰਹੇ ਹਾਂ ਅੱਜ ਰਹਿਣ ਦੇ ਜਿਮ ਛੱਡ ਦੇ ਯਾਰ ਨਾ ਨਾ ਜਿਮ ਤਾਂ ਨਹੀਂ ਲਾਗਾ ਉਹ ਨਹੀਂ ਉਹ ਲੁਕੋਇਆ ਸਰੀਰ ਉਹਨੇ ਤੈਨੂੰ ਪਤਾ ਕੋਟ ਫਿਰ ਵੱਡਾ ਪਾਇਆ ਬੋਡੀ ਕੱਟਿਆ ਨਾ ਸਾਰੇ ਫੈਟ ਵਾਲਾ ਨਹੀਂ ਨਾ ਕੋਟ ਪਾਇਆ ਤਾਂ ਕਰਕੇ ਜ਼ੀਰੋ ਫੈਟ ਵਾਲਾ ਸਰੀਰ ਆਪਣਾ ਕੋਟ ਪਾਇਆ ਨੂੰ ਕਹੇ ਉਹਨਾਂ ਦੇ ਕੋਟ ਪਾਇਆ ਯਾਰ ਆਕਾਸ਼ ਵਾਲਾ ਦੇਖੋ ਆਕਾਸ਼ ਵਾਲਾ ਤੇ ਕੋਟ ਪਾਇਆ ਸਰੀਰ ਵਿੱਚ ਕੀ ਦੱਸ